तू तो कराती नहीं आज हाँ दस दे की दसेगी उत्ते चढ़ जा दे दर्जी कपड़े लेट कर दे दर्जी दी फैन मार दो पैन चो नहीं आएगा डाउन को पिस्टल ले ला इन्हें ले आ लोड कितना पे इतना पे करना अपने को बदमाश जो हैगा वा अली इधर दी वाचना चाचला ना घूमन ਹੁਣ ਨਾ ਤੁਸੀਂ ਸਿਰਫ ਪਹਿਲਾਂ 1 ਨੰਬਰ ਤੇ 4 ਨੰਬਰ ਆਟੋਮੇਟਰ ਕੱਢਣੇ ਆ ਦੂਸਰੇ ਕੱਢ ਕੇ ਵਿੱਚ ਹੀ ਰਹਿਣ ਦੇਣੇ ਠੀਕ ਇਹ ਯਾਨੀ 1 ਨੰਬਰ ਵਾਲਾ ਇੱਥੇ ਪਾਉਣਾ ਹਾਂਜੀ 4 ਨੰਬਰ ਵਾਲਾ ਇੱਥੇ ਪਾਉਣਾ ਠੀਕ ਹੋ ਇਹ ਬਾਹਰ ਤੇ ਜਦੋਂ ਰਿਪੇਅਰ ਕਰਾ ਕੇ ਲਿਆਉਣੇ ਉਦੋਂ ਵੀ ਜਿੱਦਾਂ ਮਰਜ਼ੀ ਲੱਗ ਤਰਨਗੋੜ ਦੋ ਯਾਰ ਤਰਨਗੋੜ कल कितने रात हाँ कल अगर मैं टाइम ना ले होगा ठीक है तो परसों खाने पड़ जाएगा तरनगोड़ भी ਉਹਦੇ ਤੇ ਗੱਲ ਹੈ ਤੁਸੀਂ ਐਂ ਨੂੰ ਕੰਮ ਕਰਦਾ ਭਾਈ ਅੱਗੇ ਸਰਗੋਦਾ ਸੀ ਹੋਰ ਕਰਾਚੀ ਆ ਹੁਣ ਇਹ ਬਦਲੀ ਜਾਂਦਾ ਤਾਂ ਅਸੀਂ ਕਰੀਏ ਇਹ ਬਦਲੀ ਜਾਂਦਾ ਹੈ ਆਪਾਂ ਵੀ ਕੀ ਕਰੀਏ ਅਸਲ ਇਹਨੇ ਕੁੰਡੀਆਂ ਸੁੱਟੀਆਂ 3 ਮੂੰਹ ਵਾਲੀਆਂ ਕੁੰਡੀਆਂ ਬਣਾਈਆਂ ਹਰ ਪਾਸੇ ਸੁੱਟੀ ਬੈਠਾ ਵੀ ਕਿੱਧਰ ਤੇ ਦੱਸੋ ਵੀਰਾ ਕੋਈ ਜੋ ਬਸ ਭਾਈ ਇਹ ਹਰ ਪਾਸੇ ਸੁੱਟੀ ਪਿਆ ਕਿਤੇ ਤਾਂ ਫਸੂਗੀ ਜਿੱਥੇ ਫਸੂਗੀ ਉੱਥੇ ਫਸਾ ਲਾ ਇੱਕ ਪੀਰ ਦੀਆਂ ਲੱਤਾਂ ਨਹੀਂ ਘੁੱਟਦਾ ਉਹੀ ਇਹਦੇ ਰਗੜੇ ਕੱਢ ਦੇਵੇ ਕੀ ਗੱਲ ਹਾਂ ਪੀਰ ਇਸੇ ਵਾਸਤੇ ਫੜੇ ਜਾਂਦੇ ਆ ਨਾ ਵੀ ਉਹ ਮਸਲੇ ਹੱਲ ਕਰ ਦਿੰਦਾ ਸਾਰੇ ਉਧਰ ਅੱਗੇ ਨੂੰ ਤੁਰਿਆ ਹੋਇਆ ਆ ਜੈਨੀਅਨ ਕੰਮ ਨਹੀਂ ਕਰਦਾ ਯਾਰ ਉੱਥੇ ਨਾ ਰੱਖੋ जल्दी कर
ਲਾਏ ਆ ਨੰਬਰ ਲਾਏ ਅਸੀਂ ਇਹ ਧਾਗੇ ਨੰਬਰ ਲਾਏ ਆ ਉਹ ਨੰਬਰਾਂ ਦਾ ਫਰਕ ਆ ਦੇਖ ਲੈ ਨੰਬਰ ਸਾਰੇ ਧਾਗੇ ਜਿਹੜੇ ਨਾ ਨੰਬਰਾਂ ਦੇ ਹਿਸਾਬ ਨਾਲ ਬੰਨੇ 3 ਨੰਬਰ ਇੱਥੇ ਹੁੰਦੇ ਆ ਉਹ ਕਾਰਡ ਲੈ ਲਈਏ ਉਹਦੇ ਫਰਕ ਆ ਇਹ ਧਾਗੇ ਨੰਬਰ ਨਾਲ ਵਾਸਤੇ ਬੰਨੇ ਇੱਕ ਨੰਬਰ ਧਾਗਾ ਬੰਨੇ ਇੱਕ ਧਾਗਾ ਧੋਣੇ ਸੀ ਨਾ ਹਾਂ ਹਾਂ ਉਹਦੇ ਤਰਤੀਬ ਨਾਲ ਪਾਇਆ ਇੱਕ ਦੋ ਹਾਂਜੀ ਹਾਂਜੀ ਇਹ 4 ਨੰਬਰ ਇੱਕ ਨੰਬਰ ਤੇ 4 ਨੰਬਰ ਉਹ ਬਤਾ ਧਾਗੇ ਬੰਨੇ ਚਾਰ ਨੂੰ ਬੰਨਿਆ ਨਹੀਂ ਕੁਝ ਚਾਰ ਵਾਲਾ ਦੋ ਚ ਪਾਓ 4 ਨੂੰ ਚਮਕੀਲਾ ਜਾਂ ਬੰਨ ਉਹ ਚਮਕੀਲਾ ਜਿਹਾ ਕਿੱਥੇ ਤੋਂ ਬੰਨਿਆ ਦੇਖਣਾ ਤੇ ਲਿਖ ਲਓ ਕਾਗਜ਼ ਤੇ ਦੋਵੇਂ ਬਦਲਾ ਦੇਣਾ ਅੰਦਰ ਵਾਲੇ ਬਾਹਰ ਪਾ ਕੇ ਬਾਹਰ ਉਹਨਾਂ ਦਾ ਭੋਗ ਨਹੀਂ ਕਿਤਨਾ ਨੋਟਣਾ ਹੈ ਨੀਚੇ ਹੋ ਜਾਂਦੀ ਹੈ ਵਾਸ਼ਰ ਨੂੰ ਗਰੀਸ ਲਾ ਕੇ ਜੋੜ ਲਈਦਾ ਗਰੀਸ ਲਾ ਕੇ ਵਾਸ਼ਰ ਨੂੰ ਜੋੜ ਲਈਦਾ
क्या नहीं है कोई नहीं है चल मैं भी छुट्टी कर रहा हूँ ਅੰਦਰ ਚਲਾ ਕੀ ਕਰੇ ਜਦੋਂ ਉਸਤਾਦ ਹੀ ਕੋਈ ਨਹੀਂ ਉਹਨੇ ਕਿਹਾ ਲੀਕ ਹੋ ਜਾਵੇ ਤਾਂ ਮੋਬਾਈਲ 'ਚ ਭਰ ਜਾਣਾ ਡੀਜ਼ਲ ਨਹੀਂ ਨਹੀਂ ਇਹ ਸਾਫ ਕਹਿੰਦੀ ਆ ਉੱਥੇ ਪ੍ਰੈਸ਼ਰ ਦੇ ਕੇ ਚੈੱਕ ਕਰੋ ਯਾਨੀ ਫਸ ਕੇ ਨਾ ਫਿਰ ਉਹਨੂੰ ਪ੍ਰੈਸ਼ਰ ਦੇ ਬੁਲਾਓ ਆਪਾਂ ਕੰਪਿਊਟਰ ਤੋਂ ਆਨ ਆਫ ਕਰਾਂਗੇ ਦਾਟੀ ਰਾੜ 10 ਦਾਟੀ ਰਾੜ ਦੋ ਹੈਗਾ ਹੈ ਉਹ ਵੀਰਾਂ ਦੀ ਦਵਾ ਨਹੀਂ ले ले बैंडी तार पट्टी ਓ ਭਾਈ ਇਹ ਲੱਗਾ ਨੂੰ ਰਾਜ਼ੀ ਕਰੇ ਜੇ ਅੱਗੇ ਤੁਰਨਾ ਆ ਤੇ ਬਈ ਪਹਿਲੇ ਹੋ ਆਵੇ ਨਾ ਇੱਕ ਵਾਰੀ ਚਲੋ ਲੈਟ ਇਧਰ ਮਾਰਿਆ ਗੱਲ ਬਣਦੀ ਹੋਵੇ ਤਾਂ ਮਲੰਗਾਂ ਨੂੰ ਰਾਜ਼ੀ ਕਰਨਾ ਇੱਥੇ ਮਲੰਗ ਰਾਜ਼ੀ ਹੋ ਜਾਣ ਲੇਕਿਨ ਅੱਗੇ ਗਾਲੀ ਕੋਈ ਨਾ ਬਣੇ ਕਲਮ ਦਾਟੀ ਰਾੜ ਲੈ ਇੱਥੇ ਪੈਪ ਸਾਰੇ ਚੜਿਆ ਆ ਇੱਥੇ ਕੱਟ ਕਾਦਾ ਵਾ ਇੱਥੇ ਪੀਸ कुछ नहीं दिया ਦਾਟੀ ਰਾੜ Yeah.